दोस्तों PSSSB ਵੱਲੋਂ ਇੱਕ ਬਹੁਤ ਵੱਡਾ ਅਪਡੇਟ ਸਾਹਮਣੇ ਆਇਆ ਹੈਗਾ। ਜਿਹੜਾ ਇੱਕ ਐਗਜ਼ਾਮ ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਦਾ 28 ਜਨਵਰੀ 2024 ਨੂੰ ਹੋਇਆ ਸੀਗਾ, ਤਾਂ ਉਹਦੀ ਟਾਈਪਿੰਗ ਟੈਸਟ ਦੀ ਜਿਹੜੀ ਡੇਟ ਹੈਗੀ ਹੈ ਉਹ 3 ਨਵੰਬਰ 2025 PSSSB ਵੱਲੋਂ ਅਨਾਉਂਸ ਕੀਤੀ ਗਈ ਹੈ। ਬਹੁਤ ਵੱਡੀ ਅਪਡੇਟ ਹੈ। ਜਿਨ੍ਹਾਂ ਬੱਚਿਆਂ ਨੇ ਟਾਈਪਿੰਗ ਟੈਸਟ ਦੇਣਾ ਉਹ ਬਹੁਤ ਚੰਗੀ ਤਰ੍ਹਾਂ ਨਾਲ ਇਸ ਗੱਲ ਨੂੰ ਨੋਟ ਕਰਨ। ਤੇ ਜੇ ਤੁਸੀਂ ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰਨੀ ਹੈ, ਕੰਪੀਟੀਸ਼ਨ ਐਗਜ਼ਾਮ ਦੀ ਤਿਆਰੀ ਕਰਨੀ ਹੈ, ਤਾਂ ਤੁਸੀਂ ਜੁੜੋ ਸਾਡੇ ਸਕਾਈਕੌਨ ਇੰਸਟੀਚਿਊਟ ਬਠਿੰਡਾ ਦੇ ਨਾਲ। ਧੰਨਵਾਦ।